ਚੁੱਕਦੀ ਨਾ ਕੌਲੀ 6 ਪਿਆ ਕੱਚ ਵਾਂਗੂ ਤੜਕੇ ਲੱਗੇ ਜ਼ਿੰਦਗੀ ਚ ਜਿਵੇਂ ਚੱਲੇ ਫ੍ਰੀ ਫਾਲਿੰਗ 6 ਪੇ ਕਾਰ ਦੇ ਚ ਹੌਲੀ 6 ਜਦ ਚੁੱਕਦੀ ਨਾ ਕੌਲੀ 6 ਪਿਆ ਕੱਚ ਵਾਂਗੂ ਤੜਕੇ ਲੱਗੇ ਜ਼ਿੰਦਗੀ ਚ ਜਿਵੇਂ ਚੱਲੇ ਫ੍ਰੀ ਫਾਲਿੰਗ ਟਰਸਟ ਇਸ਼ੂਜ਼ ਨੇ ਤਾਂ ਮੈਨੂੰ ਤੁਰਿਆ ਕਰਦੇ ਟਰਸਟ ਇਸ਼ੂਜ਼ ਨੇ ਤਾਂ ਮੈਨੂੰ ਸਿੱਧਾ ਨਾ ਕਰਦੇ ਟਰਸਟ ਇਸ਼ੂਜ਼ ਨੇ ਤਾਂ ਬਿਨਾਂ ਗੱਲ ਉਹਦੇ ਵੀ ਨਾ ਸਜ਼ਾ ਖੁਦ ਆਪਣੇ ਤੋਂ ਮੈਨੂੰ ਤੂੰ ਪਰਾਂ ਕਰਦੇ ਟਰਸਟ ਇਸ਼ੂਜ਼ ਨੇ ਤਾਂ ਝੂਠੀ ਮੈਨੂੰ ਹੋਪ ਨਾ